मेरा भी बार होंदा ते मेरा दिल आई भाई मेरी धीक दाई वेले नाल ढांगे लग जांदी ते फर्ज अदा हो जांदा मलंगी नूं वी आनी आ भाई को वेले नाल सोच आवे ना मलंगी ना मैं गल करने बणिया मेरे नूं खैर अल्लाह दी ते अल्लाह ते राजी है बिस्मिल्लाह आ गया मलंगी ओ बलोरी आ गया त्रिकल दी पीड़ नहीं छुड़न दी पई मैं तैनू मैं राती भी आख्या टीके लवा आ जाके ओ बलोवी टीके नहीं लवावणे ओ आंदे न देसी अंडे खा अलो देसी अंडे मैं तू गवाडियां नु पूछ लेनी हां ते मैं ए गल पी करनी हां भाई मेरा बणया अल्लाह तेरा जी है तैनू पता ता होया ते हुण उन भुख परवाह भी कोई नहीं खैरी सल्ला भाई ए मैं आनी है भाई दी दा फर्ज अदा वेले नाल हो जावे मलंगी आई तैनू पता जमाना बहुत डाढ़ा आज कल दा अवें के किवें होर में गल मैनू पता है मैनू पता है करमा लिए बिन पता है जमाना बहुत डाढ़ा है हां ते मैं आनी वेला तू गल सही पे करे नहीं है मैं ता ना फर्ज अदा हो जावे ओ चंगा फर्ज अदा कर छोड़िए ओ ठीक रासी समझ आई ते भुख परवाह भी को नहीं तैनू पता मामा नु तम वड्डी खामी हुंदी है जद धी पुत्र घर बैठा होवे ना ओ बड़ा सिर दा कुणा हुंदा की हाल है बो ਕੀ ਹਾਲ ਹੈ ਮੇਰਾ ਬੋ ਠੀਕ ਤਾਂ ਨਹੀਂ ਹਾਂਜੀ ਮੈਂ ਠੀਕ ਹਾਂ ਤੁਸੀਂ ਸੁਣਾਓ ਤਬੀਅਤ ਠੀਕ ਹੈ ਹੁਣ ਕੋਈ ਤਬੀਅਤ ਕਿਸੇ ਟਾਈਮ ਸਹੀ ਹੁੰਦੀ ਹੈ ਕਿਸੇ ਟਾਈਮ ਮੂਡ ਖਰਾਬ ਹੋ ਜਾਂਦੀ ਹੈ ਇਹ ਤਾਂ ਵਿੱਚ ਹੀ ਲੱਗੀ ਆਈ ਗੱਲ ਮੇਰਾ ਬੋ ਸੁੱਖ ਦੇ ਦੱਸ ਲੈਂਦੀ ਆਸ ਦਵਾਈ ਤਾਂ ਕੁਝ ਹੈ ਦਵਾਈ ਤਾਂ ਆਉਂਦੀ ਹੈ ਮੈਂ ਭਲਾ ਹੋਵੇ ਤਾਂ ਤੂੰ ਜਿਹੜੀ ਹੈ ਨਾ ਇਹ ਮੈਨੂੰ ਅੰਡੇ ਲਾਜ਼ਮੀ ਆਣ ਦੇ ਅੰਡੇ ਮੈਂ ਤੈਨੂੰ ਲਿਆ ਦੇਣੀ ਆ ਪਹਿਲਾਂ ਗਵਾੜੀਆਂ ਜਾਂਦੀ ਹੈ ਸ਼ਨਾਹ ਜਾਲ ਉਸ ਕੋਲ ਲੈ ਆਣੀ ਹਾਂ ਹਰ ਵੇਲੇ ਜਨਾ ਮੇਰੀ ਦੀ ਬੜੀ ਕਰਮਾ ਵਾਲੀ ਏ ਮੁਰ ਤੈਨੂੰ ਪਤਾ ਮੈਨੂੰ ਤਾਂ ਹਰ ਗੱਲ ਦਾ ਫਿਕਰ ਆਂਦਾ ਹੋਇਆ ਮਲੰਗੀ ਉਹ ਮਲੰਗੀ ਮੈਂ ਲੈ ਆਨੀ ਅੰਡੇ ਜਾ ਕੇ ਉਹ ਜਾ ਕੇ ਲਾ ਆ ਤੂੰ ਵੀ ਜਨਾਬ ਅਲੀ ਬਾਬਾ ਅੰਮੀ ਤਾਂ ਦਰਜ ਨਾਲ ਮੇਰੇ ਕੱਪੜੇ ਪਏ ਹੋਏ ਨੇ ਉਹ ਤਾਂ ਚਾਹ ਕੇ ਲਿਆ ਦੇ ਮੇਰੀ ਦੀ ਮੈਂ ਚਾਹ ਲਿਆਨੀ ਆ ਤੇ ਤੈਨੂੰ ਘਾਲ ਕਿਹੜੀ ਸ਼ਾਇਦ ਏ ਮੈਂ ਚਾਹ ਲਿਆ ਸਾ ਕੱਪੜੇ ਮੇਰੇ ਕੋਈ ਨਹੀਂ ਤਾਂ ਦਰਜ ਨਾਲ ਪਏ ਹੋਏ ਨੇ ਜੇ ਤੇ ਕੋਈ ਨਹੀਂ ਟਾਈਮ ਤੇ ਮੈਂ ਚਲੇ ਜਾਣੀ ਲੈਣ ਵਾਸਤੇ ਨਹੀਂ ਮੇਰੀ ਦੀ ਮੈਂ ਵਗ ਜਾਨੀ ਆ ਤੇ ਤੂੰ ਬਹਿ ਜ਼ਮਾਨਾ ਕੋਈ ਨਹੀਂ ਤੂੰ ਰਾਂ ਦੇ ਇਹ ਆਪ ਜਾਤੀ ਮੈਂ ਆਪ ਜਾਸ ਮੇਰੀ ਦੀ ਅੰਮੀ ਆਪਣਾ ਆਪ ਠੀਕ ਹੋਣਾ ਚਾਹੀਦਾ ਜ਼ਮਾਨੇ ਨਾਲ ਸਾ ਕੀ ਕਰਨਾ ਹੈ ਨਹੀਂ ਮੇਰੀ ਦੀ ਸਾਡਾ ਹੱਕ ਨਹੀਂ ਬਣਦਾ ਜਵਾਨ ਦੀ ਨੂੰ ਬਾਹਰ ਕਰਨਾ ਇਹ ਸਾਡੇ ਚ ਨਹੀਂ ਅਦਾਇਤ ਤੇ ਨਾ ਕੋਈ ਸਾਡੇ ਰਿਵਾਜ ਹੈ ਚਲੋ ਮੈਂ ਆਪ ਜਾਨੇ ਠੀਕ ਹੈ ਮਲੰਗੀ ਮੈਂ ਕੱਪੜੇ ਵੀ ਚਾਹੀ ਆਵਾਂ ਅੰਡੇ ਵੀ ਲਈ ਅੰਡੇ ਵੀ ਲਈ ਆਵਾਂ ਲਈ ਆਵੀਂ ਲਈ ਆਵੀਂ ਮੇਰਾ ਪੁੱਤਰੋ ਜ਼ਮਾਨਾ ਬੜਾ ਖਰਾਬ ਹੈ ਅੱਜ ਕੱਲ ਬੰਦਿਆਂ ਦਾ ਮੂੰਹ ਨਹੀਂ ਨਾ ਪਿੰਦਾ ਅਗਰ ਬੰਦਿਆ ਬੰਦਾ ਇੱਕ ਗੱਲ ਚ ਕਰੇ ਤਾਂ ਬੰਦਾ ਹੁਨਾ ਹੋ ਜਾਂਦਾ ਮਾਂ ਪਿਓ ਮਰ ਜਾਂਦਾ ਲੱਕੜੀਆਂ ਵੀ ਟੁੱਕਣ ਵਾਲੀਆਂ ਹੈ ਬੰਦੇ ਵੱਡੇ ਆ ਬਾਬਰ ਕੀ ਹਾਲ ਹੈ ਕਿਤੇ ਬੁੱਲੀ ਪਿਆ ਵਾ ਨਾ ਆਈਏ ਇਕਬਾਲ ਖਾਨ ਕੀ ਹਾਲ ਹੈ ਨੂੰ ਠੀਕ ਹੋ ਅਲਹਮਦੁਲਿਲਾ ਕਿਤੇ ਗਿਆ ਹੈ ਭਾਈ ਤਾਂ ਕੰਮ ਗਿਆ ਮੈਂ ਤੇ ਹੁਣ ਹਟਿਆ ਜਾਣਾ ਯਾਰ ਤਾਂ ਤੈਨੂੰ ਗੱਲ ਪੁੱਛੂ ਆ ਹੁਕਮ ਕਰ ਹੁਕਮ ਕਰ ਭੈਣ ਤੇਰੀ ਜਵਾਨ ਹਾਂ ਉਹ ਤੇਰੀ ਮਾਂ ਆਖੀ ਵਧੀਆ ਬਣੇ ਨੂੰ ਤੇ ਉਹ ਭਲਾ ਫਰਦ ਅਦਾ ਕਰ ਛੱਡੋ ਆਈ ਨਾ ਵਕਤ ਨਾ ਕੋ ਜ਼ਮਾਨਾ ਰਿਹਾ चलो मेरा तो फर्ज आखना है अगर थोड़ी शह दिल करे तो ढंग लाओ ना कदे ना लाओ ओ भाई मेरी अपनी मर्जी है मैं जिदे करा जिदे ना करा ओ मां प्यो है ठीक है ओ अदब एहतराम दी जगह है लेकिन नहीं अगली जिंदगी तो मैं आप बसर करनी है ना चलो ठीक है ठीक है चंगा हां लगे लगा ओए सड्डा पानी आ जल सारा मैंने सही जानी मैं करना होंदा तो नहीं करना होंदा मेरी दीदियां दा काम होंदा वेले नाल काम करना पता नहीं तैनू रोला के तू आनी जेड़ा केड़ा काम है मां तो ही करावा ते मैनू ना करने पवे चल लगा ना बेड़ा कर वड्डी सारी बंदा आप सोच लैंदा तू कर दी ते और किंज करा हला मैं गल सुनी अम्मा ओके ओ अबे मेरे नु आंदी रही है बे हुन धी दा रिश्ता करिए थे जल्दी करो ते मेरा पोत करना कोई नहीं ओए मैं केड़ी खामी है को तू मैनु दस ता सही सीधी गल अली खान की और रोला भला उनु आ रोला होवे या ना होवे बणया ता तेरा नहीं बणया मेरा बणे मेरे ते मेरी मर्जी दे तो मेरे सुआई दी गल मैं बैण नु जिथे परना वा तुसी कौन होंदे आखण वाले ठीक मां पे हो तुसी बिजली गल की है को मैनु गल समझावे ता मैनु पता लगे मैं उदे कोई नु होवण देवणा तेरे बणे यार मेरे अली खान नु दियो ते मेरे अली खान नु दियो मैं ओ उठे दी भाई हर कोई सुन लेंदे मैं करना ओदे ही आ मोड़ जे सलूते होया ना मोड़ मैं मोड़ मेरा ता पियो मलंगी नहीं ना
ਵਲਾ ਜਿਹੜਾ ਨਾ ਹੁੰਦਾ ਉਹ ਚੱਕਰੀ ਤੇ ਚੇਰ ਦਾ ਰਿਸ਼ਤਾ ਮੈਂ ਉਹਦੇ ਹੀ ਕਰਨਾ ਹੈ ਜਾ ਗਾ ਸੇਰ ਦਾ ਮਾਂ ਨਾ ਹੁੰਦੀਓ ਤੇ ਤੈਨੂੰ ਮੈਂ ਅਜੋ ਟੋਕ ਛੋੜਨਾ ਹੈ ਤੈਨੂੰ ਮੈਂ ਵੀ ਦੱਸਾਂ ਬੂਠਾ ਵੇਖ ਤੇਰਾ ਟੁੱਕਣ ਵਾਲੇ ਜ਼ਬਾਨ ਤੇਰੀ ਬਹੁ ਵੱਧ ਗਈ ਹੈ ਮੈਂ ਵੱਧ ਗਈ ਅਲੀ ਖਾਨ ਨੂੰ ਦੇਵਾਂ ਮੈਂ ਖਾਨ ਅਲੀ ਖਾਨ ਨੂੰ ਦੇਵਾਂ ਤੇ ਮੋੜ ਮੇਰੀ ਜ਼ਬਾਨ ਨਹੀਂ ਵੱਧਦੀ ਓਏ ਅਲੀ ਖਾਨ ਨੂੰ ਨਾ ਦੇਵਾਂ ਤੇ ਮੋੜ ਮੇਰੀ ਜ਼ਬਾਨ ਵੱਧਦੀ ਹੋਈ ਹੈ ਸੇਰ ਨਾ ਮੇਰਾ ਰੜਕਗਾ ਜਾ ਮੈਂ ਤੂੰ ਮਾਰਨਾ ਤੈਨੂੰ ਕਬਲਾ ਚਾਰੀਆਂ ਬਿਮਾਰੀਆਂ ਮੇਰੇ ਗੱਲ ਪਈ ਹੋਈਆਂ ਬਿਮਾਰੀਆਂ ਦੂਸੀ ਬਾਤ ਬੜਾ ਅਜ਼ਾਬ ਇਸ ਗੱਲ ਦੇ ਵਿੱਚ ਮੇਰੇ ਭਰਾ ਨੂੰ ਪਤਾ ਨਹੀਂ ਕੀ ਬਣ ਗਈਆਂ ਨੇ ਕੀ ਚਾਹੁੰਦਾ ਭਰਾ ਮੇਰਾ ਅਲੀ ਨੂੰ ਫੋਨ ਕਰਨੀ ਆ ਹੈਲੋ ਹਾਂਜੀ ਅਸਲਾਮ ਅਲੈਕਮ ਵਾਲੇਕੁਮ ਅਸਲਾਮ ਕੀ ਹਾਲ ਅਲੀ ਖਾਨ ਠੀਕ ਹੈ ਠੀਕ ਠਾਕ ਤੂੰ ਸੁਣਾ ਠੀਕ ਹੈ ਹਾਂ ਮੈਂ ਠੀਕ ਹਾਂ ਮੈਂ ਤੇ ਨਾਲ ਗੱਲ ਕਰਨੀ ਹੈ ਹਾਂ ਕੀ ਬਣਿਆ ਅਲੀ ਖਾਨ ਅੰਮੀ ਵੀ ਰਾਜ਼ੀ ਹੈ ਅੱਬੂ ਵੀ ਰਾਜ਼ੀ ਹੈ ਰਿਸ਼ਤਾ ਦੇਣ ਵਾਸਤੇ ਤੇ ਬਾਬਰ ਭਰਾ ਨਹੀਂ ਮੰਨਦਾ ਪਿਆ ਕਿਉਂ ਕੀ ਬਣਿਆ ਪਤਾ ਨਹੀਂ ਕੀ ਕਹਿੰਦਾ ਅੰਮੀ ਦੇ ਨਾਲ ਸੁਬਾ ਵੀ ਲੜ ਲੜ ਕੇ ਗਿਆ ਹੈ ਕਹਿੰਦਾ ਅੰਮੀ ਵੀ ਗੱਲ ਕੀਤੀ ਹੈ ਤਾਂ ਉਹਦੇ 'ਚ ਖਾਮੀ ਕੀ ਅਲੀ ਖਾਨ ਕਹਿੰਦਾ ਖਾਮੀ ਹੋਏ ਜਾਂ ਨਾ ਹੋਏ ਪਰ ਮੈਂ ਆਪਣੀ ਭੈਣ ਦੀ ਸ਼ਾਦੀ ਉੱਧਰ ਨਹੀਂ ਕਰਨੀ ਮੇਰੀ ਗੱਲ ਸੁਣ ਤੂੰ ਤੂੰ ਆਪਣੇ ਵਿਰਾਨ ਕੋ ਮਿਨਾ ਸ਼ਿਰਨ ਕੱਲ ਤੇਰਾ ਵਿਰਾ ਸਹੀ ਹੈ ਚਲੋ ਮੰਨ ਜਾਸੀ ਤੂੰ ਨੂੰ ਕੋਈ ਆਖ ਵੇਖੋ ਚਲੋ ਆਪਣੇ ਪਿਓ ਨੂੰ ਵੀ ਆਖ ਅੱਬੂ ਆਇਆ ਮੇਰੇ ਨਾਲ ਯਾ ਗੱਲ ਕਰਦਾ ਉਹਨੂੰ ਮਨਾ ਯਾਨੀ ਕਿ ਉਹਨਾਂ ਨਾਲ ਆਪਸ ਗੱਲਬਾਤ ਕਰ ਲਓ ਹੁਣ ਅੰਮੀ ਨੇ ਤਾਂ ਕਿਹਾ ਹੈ ਨਾ ਤੂੰ ਨਹੀਂ ਨਾ ਮੰਨਦਾ ਤੇ ਮੈਂ ਉਹਦੇ ਨਾਲ ਕਿੰਝ ਗੱਲ ਕਰਾਂ ਮੇਰੇ ਵੀ ਗੱਲ ਪੈ ਜਾਵੇਗਾ ਚਲੋ ਠੀਕ ਹੈ ਮੈਂ ਤੈਨੂੰ ਉਹਨੇ ਕਾਲ ਕਰਦਾ ਠੀਕ ਹੈ ਨਾ ਮੈਂ ਇਹਦੇ ਕੰਮ ਜਾਊਂ ਵਾਲਾ ਠੀਕ ਹੈ ਜਲਦੀ ਕਰੀ ਕਾਲ ਫਿਰ ਓਕੇ ਮੈਂ ਭਰਾ ਨੂੰ ਕਿੰਝ ਸਮਝਾਵਾਂ ਅੰਮੀ ਦੀ ਮੰਨਦਾ ਨਹੀਂ ਤੇ ਮੇਰੀ ਕਿੰਝ ਮੰਨ ਲਵੇਗਾ ਚਲੋ ਗੱਲ ਕਰਕੇ ਵਹਿਨੀ ਅੰਮੀ ਨਾਲ ਕਰਾਂਗੀ ਮਿਹਨਤ ਕੀਤੀ ਸਾਰੇ ਖਲੋਤੇ ਜ਼ੋਰ ਭੁੱਖੇ ਖਲੋਤੇ ਹੋ ਨਾ ਭਾਈ ਇਹਦੇ ਅੱਲਾ ਜ਼ਿੰਦਗੀ ਕਰੇ ਉਸ ਜਨਾਬ ਅਲੀ ਦੀ ਜ਼ੋਰ ਨਾਲ ਕੋ ਹਿੰਮਤ ਭਰਾਈਏ ਤੈਨੂੰ ਮਲੰਗੀ ਖੈਰ ਆਵੇ ਮੇਰੇ ਹੋਰ ਚੀਰ ਛੱਡੇ ਨਹੀਂ ਤੂੰ ਹੀ ਕਮਾਲ ਕਰੇ ਨਹੀਂ ਕੋਈ ਵੇਖਿਆ ਚਲ ਪਰਾਂ ਹੋ ਹਾਈ ਲਾ ਖੋਤ ਕਿਨ ਬੰਨਿਆ ਪੱਠੇ ਚਾ ਲਿਆ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੇ ਲੈ ਜਾ ਪਰਾਂ ਓਏ ਥਾਈ ਬੰਨਾ ਨਾ ਖੋਤੀ ਮਲੰਗੀ ਮੇਰੀ ਗੱਲ ਸੁਣ ਮੈਂ ਗੱਲ ਤੇਰੇ ਨਾਲ ਇਹ ਕਰੂੰਗਾ ਕੀ ਗੱਲ ਗੱਲ ਮੇਰੀ ਇਹ ਮੈਂ ਜਿਹੜਾ ਨਾ ਬਾਬਰ ਸਾਡਾ ਉਹ ਕਹਿੰਦਾ ਮੈਂ ਉਹਦੇ ਨਹੀਂ ਪਰਨੀਣ ਦੇਣੀ ਭੈਣ ਮੇਰੇ ਬਣੇ ਹਾਲ ਤੂੰ ਕੋਈ ਉਹਨੂੰ ਸਮਝਾ ਤੂੰ ਟੈਨਸ਼ਨ ਨਾ ਲਾ ਤੇਰੇ ਆਖੇ ਲੱਗ ਜਾਵੇ ਤਾਂ ਆਂਦਾ ਮੈਂ ਤੇਰੇ ਬਣੇ ਹਾਲ ਤੇ ਸ਼ਾਦੀ ਹੋੜ ਹੀ ਨਹੀਂ ਦੇਣੀ ਉਹ ਬਾਲੀ ਚੁੱਪ ਕੀਤੀ ਰੱਖੀ ਕੱਲ ਮੈਂ ਉਹਨੂੰ ਆਪੇ ਚੁਹਾਰ ਨੂੰ ਸਮਝਾ ਲੈਣਾ ਤੂੰ ਕਿਉਂ ਹਾਲ ਹਲਕਾ ਤੇ ਨਹੀਂ ਹੁਣ ਦੱਸ ਮੈਂ ਕੀ ਕਰਾਂ ਮੇਰੇ ਤਾਂ ਆਨ ਵਾਗ ਲੱਗ ਜਾਂਦੇ ਹੋ ਜਿਸ ਲੋਕ ਲੜਦਾ ਅੱਗੂ ਮੇਰੇ ਨਾਲ ਸੌ ਸੌ ਜ਼ਬਾਨਾਂ ਲੜਾਂ ਦਾ ਮੈਂ ਕਰ ਲੈਣਾ ਔਰ ਬਾਜਾ ਚੱਲ ਘਰ ਵਿੱਚ ਪਾਣੀ ਆਪ ਪੀਉਣਾ ਪੈਂਦਾ ਹੈ ਜੇ ਬੰਦਾ ਗਾਲ ਚ ਕਰੇ ਤੇ ਮੁੜ ਸਾਰੇ ਲੜ ਪੈਂਦੇ ਉਹ ਛੋਰਾ ਔਰ ਮੇਰੀ ਗੱਲ ਕੀ ਕਰਾਂ ਇਹ ਮਾਂ ਨੂੰ ਕੀ ਬਖਵਾਸ ਕਰਨ ਦਾ ਰਿਹਾ ਉੱਤਰ ਕਦਰ ਕਾਇ ਨਹੀਂ ਮਾਂ ਪਿਓ ਪਾਣੀ ਤਾਂ ਪੀਵਣ ਦਿੱਤਾ ਕਰੋ ਨਹੀਂ ਇਹ ਕੀ ਆਂਦਾ ਰਿਹਾ ਮੈਂ ਕਾਇ ਨਹੀਂ ਸ਼ਾਦੀ ਬਹਿਣ ਦੀ ਉਮਰ ਦੇ ਵੀ ਆਖਿਆ ਕਿਉਂ ਆਖੇ ਅੱਬਾ ਤੈਨੂੰ ਅੱਜ ਖੈਰ ਹੈ ਕੀ ਹੈ ਮੈਂ ਮੈਨੂੰ ਦੱਸ ਮੈਂ ਕੀ ਨਸ਼ਾ ਤਾਂ ਨੂੰ ਕਰਕੇ ਆਇਆ ਖਲੋਤਾ ਬੂਟੀ ਪੀਤੀ ਹੋ ਵੀ ਕੋਈ ਚਾਰ ਦਾ ਫੁੱਟਾ ਲਿਓ ਵੀ ਲੱਖ ਦੀ ਲਾਨਤ ਹੈ ਜ਼ਿੰਦਗੀ ਤੇ ਉਹ ਮੈਂ ਤੇਰਾ ਪਿਓ ਆ ਕੋ ਅਦਬ ਦੀ ਗੱਲ ਕੀਤੀ ਅੱਬਾ ਮੈਂ ਤਾਂ ਤੇਰੇ ਨਾਲ ਮਜ਼ਾਕ ਪਿਆ ਕਰਦਾ ਇਹ ਮਜ਼ਾਕ ਪਿਆ ਕਰਦਾ ਇਹ ਮਜ਼ਾਕ ਪਿਆ ਕਰਦੇ ਮਜ਼ਾਕਾ ਵਾਲਾ ਤੇਰਾ ਪਿਓ ਅੱਜ ਮੇਰੀ ਗੱਲ ਸੁਣ ਲਾ ਮੈਂ ਹਿੱਕਾ ਗੱਲ ਕਰਨੀ ਗਈ ਮੈਂ ਦੁਬਾਰਾ ਤੇਰੀ ਗੱਲ ਨਹੀਂ ਕਰਨੀ ਸ਼ਾਦੀ ਕਰਨੀ ਹੈ ਤੂੰ ਬਹਿਣ ਦੇ ਸਿਰ ਤੇ ਹੱਥ ਰੱਖਣਾ ਤਾਂ ਮੈਂ ਇਦਾਂ ਹੀ ਪਰਦਾਵਣੀ ਅਲੀ ਖਾਨ ਨਾਲ ਪਰਦਾਵਣੀ ਸਮਝ ਆਈ ਅੱਬਾ ਤੂੰ ਅਲੀ ਖਾਨ ਜੂ ਡਿੱਠਾ ਕੀ ਹੈ ਉਹ ਇਹ ਹੈ ਉਹ ਬਾਹਰ ਗਿਓ ਆ ਇਹ ਕਿਹੜੇ ਢੱਕੇ ਨੂੰ ਮੈਂ ਇੱਥੇ ਦੇਵਾਂ ਕਿਹੜੇ ਕੁੱਤੇ ਨੂੰ ਦੇਵਾਂ ਹੈਂ ਉਹ ਬਾਹਰ ਗਿਓ ਆ ਪੈਸੇ ਵਾਲਾ ਮੇਰੀ ਧੀ ਰਾਜੀ ਰਾਸੀ ਇੱਥੇ ਚਲੋ ਠੀਕ ਹੈ
ਬਕਵਾਸ ਨਾ ਕੀਤੀ ਕਰ ਮਾਂ ਅਗੂ ਹੁਣ ਹੁਣ ਕੋਈ ਦਿਲ ਲਈ ਠੱਡ ਪਾਏ ਨਹੀਂ ਅੰਮਾ ਬੜੀ ਗੱਲ ਕੀਤੀ ਉਸ ਤੈਨੂੰ ਪਤਾ ਨੀ ਕਿਹੜੀ ਗੱਲ ਦੀ ਆਗ ਲੱਗੀ ਹੋਈ ਹੈ ਤੇ ਤੈਨੂੰ ਪਤਾ ਨੀ ਕੌਣ ਫੂਕੇ ਮਰਿੰਦਾ ਫੂਕੇ ਜਿਹੜਾ ਮਰਿੰਦਾ ਨਾ ਮੈਂ ਮੁੱਕ ਲਈਖਾ ਉਹਦੇ ਨਾਲ ਹੀ ਸਮਝ ਆਇਆ ਫੇ ਵੱਡਿਆਂ ਦਾ ਅਖਾਣ ਸਹੀ ਹੈ ਕਿਵੇਂ ਅਖਾਣ ਸਹੀ ਹੈ ਬਾਲ ਜੰਮੇ ਨਾ ਸੋਹਣਾ ਹਾਂ ਤੇ ਮਾਵਾਂ ਆਂਦੀਆਂ ਨੇ ਫਲਾਣੇ ਮਾਮੇ ਤੇ ਗਿਆ ਅੱਛਾ ਜੇ ਥੋੜਾ ਜਿਹਾ ਘੋੜਥਲਾ ਜੰਮੇ ਨਾ ਉਹ ਆਂਦੇ ਨੇ ਚਾਚੇ ਤੇ ਗਿਆ ਅੱਛਾ ਇਹ ਹੋਈ ਮਾਂ ਤੇ ਮੈਂ ਕੀ ਆਖਾਂ ਕੀ ਆਖਾਂ ਕੀ ਆਖਾਂ ਭੈਣ ਨਾਲ ਕੁੱਟ ਤੂੰ ਹੁਣ ਪਿਓ ਮੇਰਾ ਬਣਨਾ ਹੈ ਤੂੰ ਪਿਓ ਬਣਨਾ ਹੈ ਮੈਂ ਤੇਰਾ ਪਿਓ ਨਹੀਂ ਤੂੰ ਆਣਾ ਮੈਂ ਤੁਹਾਡਾ ਪਿਓ ਨਹੀਂ ਤੂੰ ਪਿਓ ਹੈ ਇਹ ਤਾਂ ਮੈਨੂੰ ਤਸਲੀਮ ਹੈ ਨਾ ਬਈ ਤੂੰ ਮੇਰਾ ਪਿਓ ਹੈ ਤੇ ਬਸ ਜਿਹੜੀ ਗੱਲ ਕਰਾਂ ਉਸ ਤੇ ਅਮਲ ਕੀਤਾ ਕਰ ਅੱਬਾ ਗੱਲ ਸੁਣ ਮੇਰੀ ਮੈਂ ਤੇਰਾ ਪੁੱਤਰ ਹਾਂ ਤੇਰਾ ਖੂਨ ਹਾਂ ਜੇ ਜ਼ਿੱਦੋਲ ਤੂੰ ਹੀ ਹੈ ਤੇ ਤੈਥੂ ਢੇਰ ਮੈਂ ਜ਼ਿੱਦੋਲ ਹਾਂ ਤੇਰਾ ਮੇਰਾ ਭੱਜ ਮੁੱਕ ਜਾਸੀ ਮੈਂ ਕਰਿੰਦਾ ਪਿਓ ਤੂੰ ਡੋਲਾ ਰੋਕ ਕੇ ਦੇਖਾਂ ਉਸ ਰਾਠ ਦਾ ਹੀ ਮੈਂ ਮੂੰਹ ਵੇਖ ਲਈ ਸਾਂ ਮੇਰਾ ਪਿਓ ਰੱਜੋ ਦਾ ਡੋਲਾ ਅਲੀ ਖਾਨ ਨੂੰ ਮੈਂ ਕੋਈ ਨੂੰ ਦੇਵਣ ਦੇਵਣਾ ਚਲੋ ਤੈਨੂੰ ਮੈਂ ਵੀ ਦੱਸਾਂ ਇਸੇ ਗੱਲ ਤੇ ਪੱਕਾ ਰਹੀ ਮੈਂ ਪੱਕਾ ਪੱਕਾ ਨਾ ਖਲੋਤਾ ਮੈਂ ਆਪਣੇ ਪੈਰਾਂ ਤੇ ਖਲੋਤਾ ਤੂੰ ਹੁਣ ਪੈਰਾਂ ਤੇ ਖਲੋਵੀਂ ਪੈਰਾਂ ਤੋਂ ਇੱਦਾਂ ਦਾ ਨਾ ਹੋਵੀ ਜੇ ਹਾਂ ਮੇਰਾ ਤਾਂ ਕਰ ਲੈ ਇਸ ਕੋਈ ਨਹੀਂ ਮੰਨਣੀ ਚੋਵੇ ਅਰਮਾਨ ਨੇ ਤੇਰੀ ਮੱਕੇ ਹੀ ਮੰਨਣੀ ਹੈ ਮੋੜ ਨਾਨਕਾ ਨਹੀਂ ਕਦੇ ਵੀ ਕਿਹੜੇ ਨਾਨਕਾ ਸਾਡੇ ਨਾਲ ਚੰਗੀ ਕੀਤੀ ਹੋਈ ਕੋਈ ਨਹੀਂ ਮੈਂ ਦੇਵਣ ਦੇਵਣੀ ਫਿਰ ਮੈਂ ਤੈਨੂੰ ਕਾਲ ਕੀਤੀ ਤੂੰ ਦੱਸ ਨਾ ਮੈਂ ਕੀ ਕਰਾਂ ਉਹ ਤੈਨੂੰ ਗੱਲ ਬਿਲਕੁਲ ਨਹੀਂ ਮੰਨਦਾ ਪਿਆ ਉਹ ਕਹਿੰਦਾ ਰੱਜੋ ਦਾ ਡੋਲਾ ਤੇ ਮੈਂ ਅਲੀ ਖਾਨ ਕਦੀ ਵੀ ਨਹੀਂ ਜਾਣ ਦੇਣਾ ਤੇ ਗੱਲ ਹੈ ਤੇ ਮੋੜੇ ਕੰਮ ਨਾ ਕਰੀਏ ਹਾਂ ਤੇਰੇ ਬਿਰਾ ਨੂੰ ਇਸ ਰਸਤੇ ਹਟਾ ਨਾ ਛੜੀ ਬੇਰੇ ਇਹ ਇੱਕ ਗੱਲ ਕਰੋ ਮੇਰਾ ਬਰਾ ਹੈ ਫਿਰ ਮੈਂ ਕੰਮ ਕਿੰਜ ਕਰ ਸਕਨੀ ਆ ਤੇ ਮੋੜ ਪਰ ਨਹੀਂ ਜਾ ਜਿੱਤੇ ਉਹ ਆਂਦੇ ਨੇ ਮੋੜੇ ਕੋਈ ਇਹ ਵੀ ਨਹੀਂ ਨਾ ਮੈਂ ਕਰ ਸਕਦੀ ਮੈਂ ਕਰਨੀ ਤੇ ਸ਼ਾਦੀ ਤੇਰੇ ਨਾਲ ਹੀ ਕਰਨੀ ਮੈਂ ਹੋਰ ਕਿਤੇ ਨਹੀਂ ਕਰਨੀ ਤੇ ਮੋੜੇ ਇਹ ਗੱਲ ਮੰਨ ਲੈ ਜਿਹੜੀ ਮੈਂ ਜੇ ਤੈਨੂੰ ਆਖੀ ਬਿਰਾ ਨੂੰ ਮੋੜ ਹਟਾ ਛੱਡ ਰਸਤੇ ਤੋਂ ਇਹ ਕੰਮ ਮੇਰੇ ਕੋਲ ਨਹੀਂ ਅਲੀ ਹੁੰਦਾ ਯਾਰ ਤੂੰ ਮੋੜ ਕਰ ਲੈਣਾ ਜਿੱਤੇ ਉਹ ਆਂਦੇ ਨੇ ਸ਼ਾਦੀ ਤੇ ਮੇਰੇ ਕੋਲ ਨਹੀਂ ਮੈਂ ਨਹੀਂ ਨਾ ਸ਼ਾਦੀ ਕਿਤੇ ਹੋਰ ਵੀ ਕਰਨੀ ਮੈਂ ਕਿਉਂ ਕਰਾਂ ਅਗਾ ਮੁੜ ਸੋਚ ਲਾਉਣ ਜਿਵੇਂ ਤੇਰੇ ਘਰ ਦੇ ਆਂਦੇ ਨੌਵੇਂ ਕਰ ਲਾ ਯਾ ਮੇਰੇ ਨਾਲ ਸ਼ਾਦੀ ਕਰਨੀ ਤੇ ਮੁੜੇ ਤੇ ਕੰਮ ਤੈਨ ਕਰਨਾ ਹੀ ਪਉਣਾ ਤੂੰ ਕਦੋਂ ਆ ਰਿਹਾ ਹੈ ਮੈਂ ਕੱਲ੍ਹ ਆ ਜਾਣਾ ਅਲਾ ਠੀਕ ਹੈ ਫਿਰ ਜਿਵੇਂ ਤੂੰ ਕਹਿੰਦੇ ਉਂਝ ਕਰ ਲੈਂਦੇ ਹਾਂ ਲੇਕਿਨ ਬੜੇ ਇਤਿਆਸ ਦੇ ਨਾਲ ਚਲੋ ਠੀਕ ਕੱਲ੍ਹ ਮੈਂ ਆ ਜਾਣਾ ਤੇ ਮੁੜ ਮੇਰੇ ਨਾਲ ਰਲ ਕੇ ਆਏ ਅਲਾ ਠੀਕ ਹੈ ਠੀਕ ਠੀਕ ਮੈਂ ਰੱਖ ਦਿੱਤੀ ਆਪਣੇ ਕੋਲ ਹੋਰ ਸੁਣਾ ਬਣਿਆ ਕੀ ਹਾਲ ਵੇਲਾ ਸੁਣਾ ਤੂੰ ਮੈਨੂੰ ਇਹ ਦੱਸ ਕਮਲਿਆ ਬਈ ਤੈਨੂੰ ਸੱਤਵਾਂ ਦੇ ਹੋਇਆ ਹੈ ਤੇ ਤੂੰ ਜੋ ਘਰ ਮੱਲਿਆ ਹੈ ਘਰ ਮੱਲਿਆ ਸਾਡਾ ਤੈਨੂੰ ਖਿਆਲ ਹੀ ਕੋਈ ਨਾ ਅੱਬਾ ਤੇਰੀ ਗੱਲ ਇੰਜੇ ਬਜਾ ਹੈ ਪਰ ਵੇਖੋ ਨਾ ਇਤਨੇ ਦੇ ਬਾਅਦ ਮੈਂ ਬਾਹਰੋਂ ਆਇਆ ਹਾਂ ਤੇ ਪਰ ਤੁਸੀਂ ਵੇਖੋ ਨਾ ਵੇਲੀਆਂ ਕਦੀ ਕੋਈ ਫੋਨ ਕਰਦਾ ਆਈ ਦੇ ਆ ਮੇਰੇ ਕੋਲ ਕਦੀ ਕੋਈ ਫੋਨ ਕਰਦਾ ਮੋੜ ਵੇਲੀਆਂ ਲੈ ਤੇ ਜਾਣਾ ਆਈ ਨਾ ਇੱਕ ਦੋ ਤੇ ਥਕਾਵਟ ਤੇ ਲੈ ਗਿਆ ਤੁਹਾਨੂੰ ਪਤਾ ਸਫ਼ਰ ਦੇ ਵਿੱਚ ਤੂੰ ਮੈਨੂੰ ਇਹ ਦੱਸ ਤੇ ਸਾਡਾ ਹੀ ਤਾਂ ਤੈਨੂੰ ਕੋਈ ਮਾਲੂਮ ਹੋਣੀ ਚਾਹੀਦੀ ਹੈ ਗੱਲ ਪੇ ਅਸਾਂ ਤੈਨੂੰ ਪਰ ਦੀ ਪਰਦਾ ਦੇ ਮੈਨੂੰ ਹਾਂ ਇਹ ਤਾਂ ਗੱਲ ਇੰਜੇ ਬਿਲਕੁਲ ਤੇ ਬਹਰਾਲ ਹੁਣ ਤਾਰੀਖ ਰੱਖਦੇ ਆ ਪੱਕੀ ਹਾਂ ਰੱਖੋ ਭਈਆ ਮਲੰਗੀ ਕੀ ਹੋ ਜਿਹੜਾ ਤੇਰਾ ਪੁੱਤ ਨਾ ਆਬਰ ਹੋ ਬਾਬਰ ਹੋ ਹਾਂ ਉਹ ਕਿਤੇ ਖਾਲੇ ਮਾਰਗ ਛੱਡ ਕੇ ਤੇ ਛੋੜੀ ਜਾਂਦਾ ਮਲੰਗੀ ਪਤਾ ਨੀ ਕਰਦੀ ਤੱਕੀ ਕੋਈ ਨਾਲੀ ਤੱਕੀ ਦੇ ਨਾਲ ਹੀ ਲਾਈ ਦੇ ਜੁੜੀ ਮਰ ਗਿਆ ਤੇ ਸਾਡੇ ਪੁੱਤਰ ਦੀ ਕਿਸੇ ਨਾਲ ਦੁਸ਼ਮਣੀ ਕੋਈ ਨਾ ਆਈ ਕਿਸੇ ਨਾਲ ਲੜਾਈ ਕੋਈ ਨਾ ਆਈ ਕਿਸੇ ਨਾਲ ਉਹ ਸੁੱਚੀ ਕਦੀ ਗੱਲ ਨਾ ਆਈ ਕੀਤੀ ਮੈਂ ਤਾਂ ਮਾਰੀ ਗਈ ਆ ਮੈਂ ਇਸ ਜਾਨ ਹੀ ਮਰ ਗਈ ਤੇ ਅਗਲੇ ਜਾਨ ਹੀ ਮਰ ਗਈ
ਮੇਰੇ ਪੱਲੇ ਤਾਂ ਕੌਡੀ ਦੀ ਕੱਖ ਨਹੀਂ ਰਿਹਾ ਤੇ ਹੁਣ ਮੈਂ ਦੱਸ ਕਿਹੜੀ ਪਾਸੇ ਜਾ ਇੱਕ ਮੈਂ ਤੈਨੂੰ ਦੱਸਾਂ ਜਿਹੜੀ ਸਾਡੀ ਛੇਰ ਹੈ ਨਾ ਉਹ ਜਿਹੜਾ ਨਾਈ ਨਾ ਪਰਨੀਣ ਦਿੰਦਾ ਬਾਬਰ ਮੈਨੂੰ ਸ਼ਾ ਕਿਸੇ ਛੇਰ ਤੇ ਇਹ ਛੇਰ ਨੇ ਬਿਰਾ ਨੂੰ ਮਰਾ ਗੱਤਿਆ ਉਹ ਕਮਲੇ ਨਾ ਬਣੀ ਕਾਲ ਭੈਣਾ ਨੂੰ ਬਹੁ ਪਿਆਰੇ ਅੰਦਰ ਹੀ ਬਿਰਾ ਬਹੁ ਪਿਆਰੇ ਅੰਦਰ ਤੈਨੂੰ ਪਿਆਨੀ ਆ ਮੈਨੂੰ ਇਸ ਤੇ ਹੱਲਾ ਪਾਲਾ ਸ਼ਾ ਕੀ ਇਹ ਛੇਰ ਮਰਾ ਗੱਤਿਆ ਬਿਰਾ ਨੂੰ ਮਲੰਗੀ ਤੋਂ ਮੇਰੀ ਗੱਲ ਕੋਈ ਨਹੀਂ ਮੰਨਣੀ ਤੇ ਤੂੰ ਇਹਦੀ ਆਦਰ ਪਾ ਕਰ ਵੇਖ ਇਹਨੂੰ ਇਹਨੂੰ ਮਜ਼ਾ ਮੈਂ ਨਹੀਂ ਮੰਨ ਪਰਖ ਕਰ ਉਹ ਮੈਂ ਕੋਈ ਨੂੰ ਮੰਨਣਾ ਮੈਂ ਅੱਗੇ ਮਰ ਗਿਆ ਮੈਂ ਗੱਲ ਤੇਰੀ ਨਹੀਂ ਮੰਨਦਾ ਮਲੰਗੀ ਮੇਰੀ ਗੱਲ ਸੱਚੀ ਆ ਕੁੜੀ ਕੋਈ ਨਹੀਂ ਆ ਛੇ ਸਾਨੂੰ ਉਜਾੜ ਛੱਡਿਆ ਏ ਤੇ ਉਜਾੜ ਛੱਡਿਆ ਏ ਇੱਕ ਮਿੰਟ ਗੱਲ ਬਾਲੀਏ ਦੱਸ ਇਹ ਛੇਰ ਦਾ ਕੋਈ ਸਵਾਂ ਜਾ ਹੀ ਉਹ ਤੇਰੇ ਬਣੇ ਨੇ ਹੁੰਦੇ ਇਹਦੀ ਗੱਲਬਾਤ ਚੱਲਦੀ ਆਈ ਹੁੰਦੇ ਨਾਲ ਇਹਦਾ ਹੱਲਾ ਪਾਲਾ ਸਵਾਂ ਜਾ ਆਈ ਤੇ ਤੂੰ ਮੈਨੂੰ ਪਹਿਲੂ ਕਿਉਂ ਨਾ ਦੱਸਿਆ ਮੈਂ ਪੁੱਤਰ ਦੀ ਮਿਲਤ ਕਰ ਲਿਆ ਉਹ ਮੈਨੂੰ ਤੇ ਇਹ ਆਈ ਮੈਂ ਕਿਹਾ ਚਲੋ ਉਹ ਜਾਣੇ ਮਨ ਜਾਸੀ ਚੋਰ ਸਾਡਾ ਮਨ ਜਾਸੀ ਉਹ ਚਲੋ ਮੈਂ ਪਤਾ ਕਰੇ ਨਾ ਕੋਈ ਕਰੇ ਨਾ ਮੈਂ ਤਾਂ ਉਹਨੇ ਮਰ ਗਿਆ ਤੇ ਉਹ ਚੱਲ ਅਲੀ ਖਾਨ ਹਾਂ ਮੈਨੂੰ ਨਾ ਇਹ ਗੱਲ ਦੱਸ ਤੂੰ ਬਰਾਤ ਕਿਦੋਂ ਲੈ ਕੇ ਆ ਰਿਹਾ ਹੈ ਉਹ ਪਾਗੇ ਲਾ ਜਿਹੜੀ ਗੱਲ ਦਾ ਤਾਂ ਡਰ ਹੈ ਤੇਰੇ ਬਿਰਾਦ ਹੁਣ ਤਾਂ ਮੈਂ ਮਰਵਾ ਨਹੀਂ ਛੱਡਿਆ ਤੂੰ ਟੈਨਸ਼ਨ ਨਾ ਲਓ ਪਰਸੋਂ ਬਰਾਤ ਮੈਂ ਲੈ ਕੇ ਆ ਜਾਣੀ ਹੈ ਹਾਲਾ ਠੀਕ ਫਿਰ ਟਾਈਮ ਨਾਲ ਆ ਜਾਵੀਂ ਠੀਕ ਹੋ ਗਿਆ ਤੂੰ ਟੈਨਸ਼ਨ ਨਾ ਲਓ ਮੈਂ ਤਾਂ ਨਾ ਪਰ ਦੇਂਗਾ ਤੂੰ ਤਾਂ ਨਾ ਪਰ ਨਾ ਮਰਨੀ ਕੋਈ ਨਾ ਗੋ ਮਾਤਾ ਗੇ ਉੱਡੜ ਗਈਆਂ ਤੇਰਾ ਮਾਰ ਅਸਲਾਮ ਅਲੈਕੁਮ ਵੀਰ ਮੈਂ ਤੁਹਾਡਾ ਆਪਣਾ ਭੋਲਾ ਮਲੰਗੀ ਇਹ ਪੂਰੀ ਸਾਡੀ ਟੀਮ ਤੁਸੀਂ ਸਾਡਾ ਡਰਾਮਾ ਵੇਖ ਹੀ ਲਿਆ ਇਹ ਜ਼ਿਹਨ 'ਤੇ ਸੋਚਿਆ ਕਰੋ ਧੀ ਦਾ ਜਿੱਥੇ ਸਵਾਂਝ ਹੋਵੇ ਨਾ ਧੀ ਉੱਥੇ ਦਿੱਤੀ ਕਰੋ ਕਿਉਂਕਿ ਇਹਦਾ ਮੈਸੇਜ ਇਹ ਹੈ ਕਿਉਂਕਿ ਧੀ ਦਾ ਪਿਆਰ ਆਈ ਅਲੀ ਖਾਨ ਨਾਲ ਉਸ ਆਪਣਾ ਬਿਰਾ ਮਾਰ ਇਹ ਧੀ ਨਹੀਂ ਇਹ ਦਾਗ ਏਕ ਇਹ ਮਾਂ ਪਿਓ ਦੇ ਮੱਥੇ 'ਤੇ ਦਾਗ ਹੈ ਇਹ ਜੇ ਕੋਈ ਵੀਡੀਓ 'ਚ ਸਾਥੋਂ ਗਲਤੀ ਹੋ ਜਾਵੇ ਨਾ ਤੇ ਖੁਦਾਰਾ ਸਾਨੂੰ ਮਾਫ਼ ਕੀਤਾ ਕਰੋ ਤੇ ਇਹ ਜਾਤੇ ਜਾਤੇ ਪਾਕਿਸਤਾਨ ਜ਼ਿੰਦਾਬਾਦ ਪਾਕ ਫੌਜ ਜ਼ਿੰਦਾਬਾਦ ਪਾਲਾ ਤੇ ਉਹ ਪਾਲਿਆ ਕਰਨਾ